ਇਹ ਜਿਹੜੀ ਹੈਗੀ ਹੈ ਜੀ, ਜਿਹੜੇ ਨਸ਼ਾ ਤਸਕਰਾਂ ਨੇ ਪ੍ਰੋਪਰਟੀ ਜਿਹੜੀ ਤਿਆਰ ਕੀਤੀ ਗਈ ਹੈ ਨਸ਼ੇ ਦੀ ਕਮਾਈ ਤੋਂ, ਉਹ ਫਰੀਜ਼ ਕੀਤੀ ਜਾ ਰਹੀ ਹੈ ਜੀ। ਉਹਨੂੰ ਜਿਹੜਾ ਹੈਗਾ ਸਾਡੇ ਵੱਲੋਂ ਸੀਜ਼ ਕੀਤਾ ਜਾ ਰਿਹਾ। ਅਸੀਂ ਕੇਸ ਇਹਦੇ ਤਿਆਰ ਕਰਕੇ ਜਿਹੜੇ ਹੈ ਕੰਪੀਟੈਂਟ ਅਥਾਰਟੀ ਦਿੱਲੀ, ਉੱਥੇ ਅਸੀਂ ਦਿੱਲੀ ਭੇਜੇ ਸੀਗੇ, ਅਤੇ ਉੱਥੋਂ ਜਿਹੜੇ ਕਨਫਰਮੇਸ਼ਨ ਦੇ ਆਰਡਰ ਰਿਸੀਵ ਹੋਏ ਨੇ, ਤਾਂ ਉਹ ਇਹਨਾਂ ਨੂੰ ਰਿਸੀਵ ਵੀ ਕਰਾਉਣ ਆਏ ਹਾਂ। ਇੱਥੇ ਜੋ ਹੈ ਇਹ ਰਣਜੀਤ ਸਿੰਘ ਹੈ, ਅਤੇ ਰਣਜੀਤ ਸਿੰਘ ਦੀ ਪ੍ਰੋਪਰਟੀ ਹੈ, ਕਿਹਦੇ ਪਿੰਡ ਦੀ ਹੈ ਸਰ? ਰਣਜੀਤ ਸਿੰਘ ਸਨ ਆਫ ਸੁਰਜੀਤ ਸਿੰਘ, ਇਹ ਪਿੰਡ ਹੈਗਾ ਜੇਠੂ ਕੇ। ਇਹ ਜੇਠੂ ਕੇ ਪਿੰਡ ਦੇ ਵਿੱਚ ਜਿਹੜੀ ਸਾਡੇ ਕੋਲ ਅਸੀਂ ਰਿਕਾਰਡ ਕਲੈਕਟ ਕੀਤਾ ਸੀਗਾ, ਉਹਦੇ 'ਚ ਇਹਨਾਂ ਦੀਆਂ 7 ਕਨਾਲ 14 ਮਰਲੇ ਦਾ ਇੱਕ ਪਲੋਟ ਹੈ, ਅਤੇ ਇਹ ਜਿਹੜਾ ਕਰਾੜ ਵਾਲੇ 'ਚ ਹੈ, ਉਸ ਤੋਂ ਬਾਅਦ ਇੱਕ 5 ਕਨਾਲ 10 ਸਾਢੇ 10 ਮਰਲੇ ਦਾ ਇੱਕ ਹੋਰ ਪਲੋਟ ਹੈ, ਉਹ ਜੇਠੂ ਕੇ 'ਚ ਹੈ। ਇੱਕ 4 ਕਨਾਲ 14 ਮਰਲੇ ਦਾ ਪਲੋਟ ਹੈ, ਉਹ ਵੀ ਜੇਠੂ ਕੇ 'ਚ ਹੈ। ਇਹ ਜਿਹੜੀ ਪ੍ਰੋਪਰਟੀ ਹੈਗੀ ਹੈ, ਇਹ ਸਾਰੀ ਜ਼ਬਤ ਕਰਕੇ ਇਹਦੇ ਸੰਬੰਧੀ ਕੇਸ ਬਣਾਇਆ ਗਿਆ ਸੀਗਾ, ਤਾਂ ਉਹ ਕਨਫਰਮੇਸ਼ਨ ਆਰਡਰ ਰਿਸੀਵ ਹੋਏ ਨੇ। ਉਹ ਅੱਜ ਇੱਥੇ ਰਣਜੀਤ ਸਿੰਘ ਨੂੰ ਅਤੇ ਇਹਦੇ ਪਰਿਵਾਰ ਨੂੰ ਅਸੀਂ ਉਹ ਰਿਸੀਵ ਕਰਾਉਣ ਆਏ ਹਾਂ, ਅਤੇ ਇੱਥੇ ਜਿਹੜੀ ਇਹ ਜਾਇਦਾਦ ਹੈ ਜਿਹੜੀ, ਇਹ ਨਾ ਅੱਗੇ ਸੇਲ ਹੋ ਸਕਦੀ ਹੈ ਅਤੇ ਨਾ ਹੀ ਅੱਗੇ ਕਿਤੇ ਟ੍ਰਾਂਸਫਰ ਹੋ ਸਕਦੀ ਹੈ। ਇਹ ਜ਼ਬਤ ਕੀਤੀ ਜਾਂਦੀ ਹੈ। ਕਿੰਨੇ ਕੀ ਕ੍ਰਾਈਮੀਨਲ ਕਾਰਵਾਈ ਸੀ ਸਰ ਇਹਦਾ? ਇਹਨਾਂ ਦੇ ਉੱਤੇ ਜਿਹੜੇ ਹੈਗੇ ਨੇ NDPS ਦੇ 4 ਵੱਖ ਵੱਖ ਮੁਕੱਦਮੇ ਦਰਜ ਨੇ, ਜਿਹ 'ਚੋਂ ਅਲੱਗ ਅਲੱਗ ਕੇਸਾਂ 'ਚ ਕੁਛ ਕੁਛ ਦਾ ਚੱਲ ਰਿਹਾ ਇਨਵੈਸਟੀਗੇਸ਼ਨ, ਚੱਲ ਮਤਲਬ ਆਪਣਾ ਕੋਰਟ 'ਚ ਚੱਲ ਰਹੇ ਨੇ, ਅਤੇ ਕੁਛ ਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਇਹਨਾਂ ਨੂੰ ਸਜ਼ਾ ਵੀ ਹੋ ਚੁੱਕੀ, 10 ਸਾਲ ਦੀ ਸਜ਼ਾ ਵੀ ਹੋਈ ਹੋਈ ਹੈ। ਤਾਂ ਉਸ ਸੰਬੰਧੀ ਜਿਹੜਾ ਹੈਗਾ ਇਹ ਸਾਰੀ ਕਾਰਵਾਈ ਜਿਹੜੀ ਹੈਗੀ ਹੈ ਮੁਕੰਮਲ ਕੀਤੀ ਜਾ ਰਹੀ ਹੈ। ਪ੍ਰੋਪਰਟੀ ਕਿਹਦੇ ਕਬਜ਼ੇ 'ਚ ਰਹੂਗੀ? ਇਹ ਹੁਣ ਜਿਹੜੀ ਹੈਗੀ ਜੀ, ਇਹਨਾਂ ਵੱਲੋਂ ਰੈਵਨਿਊ ਰਿਕਾਰਡ ਦੇ ਵਿੱਚ ਵੀ ਅਸੀਂ ਇੰਦਰਾਜ ਕਰਾ ਦਿੱਤਾ ਜੀ ਇਸ ਚੀਜ਼ ਦਾ, ਠੀਕ ਹੈ। ਉਹ ਜਦੋਂ ਕਨਫਰਮੇਸ਼ਨ ਦੇ ਵਿੱਚ ਇਹਨਾਂ ਕੋਲ ਸਮਾਂ ਹੁੰਦਾ ਵੀ ਆਪਣੀ ਕੋਈ ਗੱਲਬਾਤ ਅੱਗੇ ਰੱਖ ਸਕਦੇ ਨੇ, ਤਾਂ ਉਹ ਉਸ ਤੋਂ ਬਾਅਦ ਕਨਫਰਮੇਸ਼ਨ ਹੋਣ ਤੋਂ ਬਾਅਦ ਸਰਕਾਰ ਦੁਆਰਾ ਜ਼ਬਤ ਕਰ ਲਈ ਜਾਊਗੀ। ਇਹ ਇੱਕ ਵਾਰੀ ਇਹਨਾਂ ਦੇ ਜਿਹੜੇ ਫ੍ਰੀਜ਼ ਕਰ ਦਿੱਤੀ ਗਈ ਹੈ ਵੀ ਜਿਹਦੇ ਨਾਲ ਕਿਸੇ ਨੂੰ ਵੇਚ ਨਹੀਂ ਸਕਦੇ, ਸੇਲ ਨਹੀਂ ਕਰ ਸਕਦੇ, ਜਾਂ ਟ੍ਰਾਂਸਫਰ ਨਹੀਂ ਕਰ ਸਕਦੇ। ਹਾਂਜੀ, ਨਹੀਂ ਉਹਨਾਂ ਚਿਰ ਬਸ ਹੁਣ ਸਾਰੇ ਰੋਕ ਦਿੱਤਾ ਜਾਊਗਾ ਜੀ। ਹਾਂਜੀ ਸਰ, ਸਬ ਤਹਿਸੀਲ ਦੇ ਵਿੱਚ ਕਿੰਨੇ ਜਣੇ ਨੇ ਟਰੋਫੀਆਂ ਜਿਹਨੇ ਤੁਸੀਂ ਕੇਸ ਬਣਾ ਕੇ? ਅਸੀਂ ਅਲੱਗ ਅਲੱਗ ਹੈਗੇ ਨੇ ਜੀ, ਹੁਣ ਤੱਕ ਸਾਡੇ 6-7 ਕੇਸ ਜਾ ਚੁੱਕੇ ਨੇ, ਅਤੇ ਜਿਹਦੇ ਵਿੱਚੋਂ ਸਾਡੇ ਕੋਲ 3 ਦੀ ਕਨਫਰਮੇਸ਼ਨ ਆ ਚੁੱਕੀ ਹੈ। ਇੱਕ ਅਸੀਂ ਜਿਹੜੀ ਹੈਗੀ ਆ ਹਜੇ 2-3 ਦਿਨ ਪਹਿਲਾਂ ਹੀ ਕੋਠੇ ਗੁਰੂ ਇੱਕ ਜਾਇਦਾਦ ਜਿਹੜੀ ਹੈਗੀ ਹੈ ਉਹ ਜ਼ਬਤ ਕੀਤੀ ਸੀਗੀ, ਅਤੇ ਉਹਦੇ ਸੰਬੰਧੀ ਉੱਥੇ ਅਸੀਂ ਜਿਹੜਾ ਹੈਗਾ ਪ੍ਰੋਪਰਟੀ ਦੇ ਫਰੀਜ਼ਿੰਗ ਆਰਡਰ ਲਾ ਕੇ ਆਏ ਸੀਗੇ, ਰਿਸੀਵ ਕਰਾ ਕੇ ਆਏ ਸੀਗੇ। ਉਸੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਇਹ ਇੱਕ ਹੋਰ ਕਨਫਰਮੇਸ਼ਨ ਆਰਡਰ ਹੈ ਜਿਹੜਾ ਸਾਡਾ, ਉਹ ਵੀ ਜਿਹੜਾ ਹੈਗਾ ਕਈ, ਕਿਉਂਕਿ ਟਾਈਮ ਲੱਗ ਜਾਂਦਾ ਇਸ ਪ੍ਰੋਸੈਸ ਨੂੰ, ਅੱਜ ਕੰਪਲੀਟ ਹੋ ਕੇ ਹੁਣ ਸਾਡੇ ਕੋਲ ਆਏ ਨੇ, ਤਾਂ ਉਹ ਅੱਜ ਜੇਠੂ ਕੇ ਜਿਹੜਾ ਹੈਗਾ ਇੱਥੇ ਰਣਜੀਤ ਸਿੰਘ ਨੂੰ ਰਿਸੀਵ ਕਰਾਇਆ ਆਰਡਰ, ਅਤੇ ਇੱਥੇ ਜਿਹੜਾ ਹੈਗਾ ਕਨਫਰਮੇਸ਼ਨ ਆਰਡਰ ਆਏ ਨੇ। ਇਹ ਜਿਹੜੀ ਹੈਗੀ ਹੈ ਜੀ, ਜਿਹੜੇ ਨਸ਼ਾ ਤਸਕਰਾਂ ਨੇ ਪ੍ਰੋਪਰਟੀ ਜਿਹੜੀ ਤਿਆਰ ਕੀਤੀ ਗਈ ਹੈ ਨਸ਼ੇ ਦੀ ਕਮਾਈ ਤੋਂ, ਉਹ ਫਰੀਜ਼ ਕੀਤੀ ਜਾ ਰਹੀ ਹੈ ਜੀ। ਉਹਨੂੰ ਜਿਹੜਾ ਹੈਗਾ ਸਾਡੇ ਵੱਲੋਂ ਸੀਜ਼ ਕੀਤਾ ਜਾ ਰਿਹਾ। ਅਸੀਂ ਕੇਸ ਇਹਦੇ ਤਿਆਰ ਕਰਕੇ ਜਿਹੜੇ ਹੈ ਕੰਪੀਟੈਂਟ ਅਥਾਰਟੀ ਦਿੱਲੀ, ਉੱਥੇ ਅਸੀਂ ਦਿੱਲੀ ਭੇਜੇ ਸੀਗੇ, ਅਤੇ ਉੱਥੋਂ ਜਿਹੜੇ ਕਨਫਰਮੇਸ਼ਨ ਦੇ ਆਰਡਰ ਰਿਸੀਵ ਹੋਏ ਨੇ, ਤਾਂ ਉਹ ਇਹਨਾਂ ਨੂੰ ਰਿਸੀਵ ਵੀ ਕਰਾਉਣ ਆਏ ਹਾਂ। ਇੱਥੇ ਜੋ ਹੈ ਇਹ ਰਣਜੀਤ ਸਿੰਘ ਹੈ, ਅਤੇ ਰਣਜੀਤ ਸਿੰਘ ਦੀ ਪ੍ਰੋਪਰਟੀ ਹੈ, ਕਿਹਦੇ ਪਿੰਡ ਦੀ ਹੈ ਸਰ? ਰਣਜੀਤ ਸਿੰਘ ਸਨ ਆਫ ਸੁਰਜੀਤ ਸਿੰਘ, ਇਹ ਪਿੰਡ ਹੈਗਾ ਜੇਠੂ ਕੇ। ਇਹ ਜੇਠੂ ਕੇ ਪਿੰਡ ਦੇ ਵਿੱਚ ਜਿਹੜੀ ਸਾਡੇ ਕੋਲ ਅਸੀਂ ਰਿਕਾਰਡ ਕਲੈਕਟ ਕੀਤਾ ਸੀਗਾ, ਉਹਦੇ 'ਚ ਇਹਨਾਂ ਦੀਆਂ 7 ਕਨਾਲ 14 ਮਰਲੇ ਦਾ ਇੱਕ ਪਲੋਟ ਹੈ, ਅਤੇ ਇਹ ਜਿਹੜਾ ਕਰਾੜ ਵਾਲੇ 'ਚ ਹੈ, ਉਸ ਤੋਂ ਬਾਅਦ ਇੱਕ 5 ਕਨਾਲ 10 ਸਾਢੇ 10 ਮਰਲੇ ਦਾ ਇੱਕ ਹੋਰ ਪਲੋਟ ਹੈ, ਉਹ ਜੇਠੂ ਕੇ 'ਚ ਹੈ। ਇੱਕ 4 ਕਨਾਲ 14 ਮਰਲੇ ਦਾ ਪਲੋਟ ਹੈ, ਉਹ ਵੀ ਜੇਠੂ ਕੇ 'ਚ ਹੈ। ਇਹ ਜਿਹੜੀ ਪ੍ਰੋਪਰਟੀ ਹੈਗੀ ਹੈ, ਇਹ ਸਾਰੀ ਜ਼ਬਤ ਕਰਕੇ ਇਹਦੇ ਸੰਬੰਧੀ ਕੇਸ ਬਣਾਇਆ ਗਿਆ ਸੀਗਾ, ਤਾਂ ਉਹ ਕਨਫਰਮੇਸ਼ਨ ਆਰਡਰ ਰਿਸੀਵ ਹੋਏ ਨੇ। ਉਹ ਅੱਜ ਇੱਥੇ ਰਣਜੀਤ ਸਿੰਘ ਨੂੰ ਅਤੇ ਇਹਦੇ ਪਰਿਵਾਰ ਨੂੰ ਅਸੀਂ ਉਹ ਰਿਸੀਵ ਕਰਾਉਣ ਆਏ ਹਾਂ, ਅਤੇ ਇੱਥੇ ਜਿਹੜੀ ਇਹ ਜਾਇਦਾਦ ਹੈ ਜਿਹੜੀ, ਇਹ ਨਾ ਅੱਗੇ ਸੇਲ ਹੋ ਸਕਦੀ ਹੈ ਅਤੇ ਨਾ ਹੀ ਅੱਗੇ ਕਿਤੇ ਟ੍ਰਾਂਸਫਰ ਹੋ ਸਕਦੀ ਹੈ। ਇਹ ਜ਼ਬਤ ਕੀਤੀ ਜਾਂਦੀ ਹੈ।
ਕਿੰਨੇ ਕੀ ਕ੍ਰਾਈਮੀਨਲ ਰਿਕਾਰਡ ਹੋਏ ਸੀ ਸਰ ਇਹਦਾ? ਇਹਨਾਂ ਦੇ ਉੱਤੇ ਜਿਹੜੇ ਹੈਗੇ ਨੇ NDPS ਦੇ 4 ਵੱਖ ਵੱਖ ਮੁਕੱਦਮੇ ਦਰਜ ਨੇ, ਜਿਹ 'ਚੋਂ ਅਲੱਗ ਅਲੱਗ ਕੇਸਾਂ 'ਚ ਕੁਛ ਜੇ ਕੁਛ ਦਾ ਚੱਲ ਰਿਹਾ ਇਨਵੈਸਟੀਗੇਸ਼ਨ ਚੱਲ, ਮਤਲਬ ਆਪਣਾ ਕੋਰਟ 'ਚ ਚੱਲ ਰਹੇ ਨੇ, ਅਤੇ ਕੁਛ ਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਇਹਨਾਂ ਨੂੰ ਸਜ਼ਾ ਵੀ ਹੋ ਚੁੱਕੀ, 10 ਸਾਲ ਦੀ ਸਜ਼ਾ ਵੀ ਹੋਈ ਹੋਈ ਹੈ, ਤਾਂ ਉਸ ਸੰਬੰਧੀ ਜਿਹੜਾ ਹੈਗਾ ਇਹ ਸਾਰੀ ਕਾਰਵਾਈ ਜਿਹੜੀ ਹੈਗੀ ਹੈ ਮੁਕੰਮਲ ਕੀਤੀ ਜਾ ਰਹੀ ਹੈ। ਪ੍ਰੋਪਰਟੀ ਕਿਹਦੇ ਕਬਜ਼ੇ 'ਚ ਰਹੂਗੀ? ਇਹ ਹੁਣ ਜਿਹੜੀ ਹੈਗੀ ਜੀ, ਇਹਨਾਂ ਵੱਲੋਂ ਰੈਵਨਿਊ ਰਿਕਾਰਡ ਦੇ ਵਿੱਚ ਵੀ ਅਸੀਂ ਇੰਦਰਾਜ ਕਰਾ ਦਿੱਤਾ ਜੀ ਇਸ ਚੀਜ਼ ਦਾ, ਠੀਕ ਹੈ। ਉਹ ਜਦੋਂ ਕਨਫਰਮੇਸ਼ਨ ਦੇ ਵਿੱਚ ਇਹਨਾਂ ਕੋਲ ਸਮਾਂ ਹੁੰਦਾ ਵੀ ਆਪਣੀ ਕੋਈ ਗੱਲਬਾਤ ਅੱਗੇ ਰੱਖ ਸਕਦੇ ਨੇ, ਤਾਂ ਉਹ ਉਸ ਤੋਂ ਬਾਅਦ ਕਨਫਰਮੇਸ਼ਨ ਹੋਣ ਤੋਂ ਬਾਅਦ ਸਰਕਾਰ ਦੁਆਰਾ ਜ਼ਬਤ ਕਰ ਲਈ ਜਾਊਗੀ। ਇਹ ਇੱਕ ਵਾਰੀ ਇਹਨਾਂ ਦੇ ਜਿਹੜੇ ਹੈਗਾ ਫ੍ਰੀਜ਼ ਕਰ ਦਿੱਤੀ ਗਈ ਹੈ ਵੀ ਜਿਹਦੇ ਨਾਲ ਕਿਸੇ ਨੂੰ ਵੇਚ ਨਹੀਂ ਸਕਦੇ, ਸੇਲ ਨਹੀਂ ਕਰ ਸਕਦੇ ਜਾਂ ਟ੍ਰਾਂਸਫਰ ਨਹੀਂ ਕਰ ਸਕਦੇ। ਹਾਂਜੀ, ਨਹੀਂ ਉਹਨਾਂ ਚਿਰ ਬਸ ਹੁਣ ਸਾਰੇ ਹੀ ਰੋਕ ਦਿੱਤਾ ਜਾਊਗਾ ਜੀ। ਹਾਂਜੀ, ਅਤੇ ਸਰ ਸਬ ਤਹਿਸੀਲ ਦੇ ਵਿੱਚ ਕਿੰਨੇ ਜਣੇ ਨੇ ਪ੍ਰੋਪਰਟੀਆਂ ਜਿਹਨੇ ਤੁਸੀਂ ਕੇਸ ਬਣਾ ਕੇ? ਅਸੀਂ ਅਲੱਗ ਅਲੱਗ ਹੈਗੇ ਨੇ ਜੀ, ਹੁਣ ਤੱਕ ਸਾਡੇ 6-7 ਕੇਸ ਜਾ ਚੁੱਕੇ ਨੇ, ਅਤੇ ਜਿਹਦੇ ਵਿੱਚੋਂ ਸਾਡੇ ਕੋਲ 3 ਦੀ ਕਨਫਰਮੇਸ਼ਨ ਆ ਚੁੱਕੀ ਹੈ। ਇੱਕ ਅਸੀਂ ਜਿਹੜੀ ਹੈਗੀ ਆ ਹਜੇ 2-3 ਦਿਨ ਪਹਿਲਾਂ ਹੀ ਕੋਠੇ ਗੁਰੂ ਇੱਕ ਜਾਇਦਾਦ ਜਿਹੜੀ ਹੈਗੀ ਹੈ ਉਹ ਜ਼ਬਤ ਕੀਤੀ ਸੀਗੀ, ਅਤੇ ਉਹਦੇ ਸੰਬੰਧੀ ਉੱਥੇ ਅਸੀਂ ਜਿਹੜਾ ਹੈਗਾ ਪ੍ਰੋਪਰਟੀ ਦੇ ਫ੍ਰੀਜ਼ਿੰਗ ਆਰਡਰ ਲਾ ਕੇ ਆਏ ਸੀਗੇ, ਰਿਸੀਵ ਕਰਾ ਕੇ ਆਏ ਸੀਗੇ। ਉਸੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਇਹ ਇੱਕ ਹੋਰ ਕਨਫਰਮੇਸ਼ਨ ਆਰਡਰ ਹੈ ਜਿਹੜਾ ਸਾਡਾ, ਉਹ ਵੀ ਜਿਹੜਾ ਹੈਗਾ ਕਈ ਕਿਉਂਕਿ ਟਾਈਮ ਲੱਗ ਜਾਂਦਾ ਇਸ ਪ੍ਰੋਸੈਸ ਨੂੰ, ਅੱਜ ਕੰਪਲੀਟ ਹੋ ਕੇ ਹੁਣ ਸਾਡੇ ਕੋਲ ਆਏ ਨੇ, ਤਾਂ ਉਹ ਅੱਜ ਜੇਠੂ ਕੇ ਜਿਹੜਾ ਹੈਗਾ ਇੱਥੇ ਰਣਜੀਤ ਸਿੰਘ ਨੂੰ ਰਿਸੀਵ ਕਰਾਇਆ ਆਰਡਰ, ਅਤੇ ਇੱਥੇ ਜਿਹੜਾ ਹੈਗਾ ਕਨਫਰਮੇਸ਼ਨ ਆਰਡਰ ਆਏ ਨੇ।